कुड़ी नहीं हो जनानी नाल चक्कर है जनानी नाल पर आ उम्र च नाले बापू मैं तेनू एक दिन देखा सीगा मोटरसाइकिल मगर किन्नू बिठाई फिरदा सीगा मैं तो उन्होंने कह दी सी मेरे ना मम्मी आई खड़े ने बस स्टैंड ते तुसी ले आओगे उन्होंने सुखी पुत रोटी बन गई हाँ जी हाँ जी बापू जी ली आई बस ले आ पुत आज पानी दीवारी है तो मैं पहले ही बहुत लेट हाँ मैं पहले ही बना के रख रही थी बापू जी मैंने पता गा कि तुझे सवेरे ही रोटी नहीं खाई ते पुत लस्सी ले आ दे हाँ हाँ मैं लस्सी लेके आऊंगी और ना गल सुन एक प्याज भी ले आई जरूर सेहत लिए बहुत चंगा है वो तो मैंने पता ही है बापू जी तुसी लस्सी बिना कितों सार दे खा ली बापू जी रोटी हां पुत्त ते ओ निकम्मे नूं भी कह दे कोई काम थंदे कर लवे ते मैं पुत्त खेत चला ठीक है बापू जी जिम्मेवारी समझ लो हस के टाल दिंदा हमेशा ही कि रोटी खावा इहदे नाल मैं पानी लेके आनी आ लख जानू स्यापे पता नहीं कदों खैड़ा छुट्टूगा इस जिंदगी तो किवें चतर सिंह अज थक्या जा पिया होर यार की गल होगी कोई राम रूम कर लिया कर सारी दिहाड़ी काम ना करी जाया कर की करिए काम बने ने करने पैंदे ने कोके तेरा मुंडा नहीं तेरे नाल कोई काम कराउंदा की दसा तैनू यार सारा दिन वेले पए रहिंदे आ मंजे तोड़दे आ सारा दिन टीवी फोन तो बाहर ही निकलदे ओ भरावा यही हाल आ सारिआं दा ओ मेरे बन्नी वेख ला मैं करजा करजा चक चका के मुंडा पढ़ाया सी ते ओ फिरदा वेला की करां हुण दस फिर मैं गामिया आपणी तां सारी जिंदगी मिट्टी च लंघ गई गल तां तेरी वाकई सही आ पर कुछ नहीं खर्चा मिट्टी च मिट्टी हो के मेरा तां वाल वाल कर्जे च फसिआ पिआ आ लाले निक्की जिही दुकान च कोठियां पाई बैठे आ गल तां तेरी सोला ने सही है जिहड़ा किसान आ ना सारी दिहाड़ी मिट्टी नाल मिट्टी मिट्टी नाल मिट्टी हुंदा रहिंदा है पर आखर सौंदा की है भुखे ढिड ये लाले आ लालियां दा कलम नाल ही कम चलाई जांदे कलम नाल ही बिलकुल सही कह रहे हैं ठीक है ना अपने पले दा कुछ नहीं कई कबाड़ी आ कोई ना कम आ देऊगा रब कदे छप्पड़ पाड़ के ओ देण वाला दाता ते चंगा फिर चलते हैं फिर मिलते हैं है चलो ठीक है क्या ले हाँ बनया बैठा परोना सारा दिन खान पीन दे चल कम बदन करदा नहीं दुश्मन नाल दा सुनदे हो फोन चो कदी निकल भी जाया करो बोल यार की है आ फोन पड़ा मेनू चाह पी ली ना अब बापू जी की चाह ले दो नाले उठे जाके काम कार करा दे यार जानना जानना तू बाली चाह नहीं ना बनेगा कर
ਸਿਆਣੀ ਬਣਨ ਨੂੰ ਮੈਂ ਕੀ ਕਰਤਾ ਮੜਾ ਮੋਟਾ ਅਕਲ ਨੂੰ ਹੱਥ ਮਾਰੋ ਬਾਪੂ ਵਿਚਾਰਾ ਕੱਲਾ ਉੱਥੇ ਮਰਦਾ ਰਹਿੰਦਾ ਸਾਰਾ ਦਿਨ ਨਾਲੇ ਇੱਕ ਗੱਲ ਦੱਸੀ ਪਹਿਲਾਂ ਤਾਂ ਬਾਪੂ ਨਾਲ ਬੜਾ ਲੜਦੀ ਸੀ ਹੁਣ ਕਿਵੇਂ ਤਰਸ ਆਉਂਦਾ ਤੈਨੂੰ ਆਹੋ ਤੁਹਾਨੂੰ ਤਾਂ ਘਰੇ ਬੈਠੇ ਨੂੰ ਗੱਲਾਂ ਔੜਦੀਆਂ ਨੇ ਵਿਚਾਰਾ ਬਾਪੂ ਉੱਥੇ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਚੱਲ ਹੁਣ ਤੁਸੀਂ ਖੜੇ ਹੋਵੋ ਤੇ ਆਪਦੇ ਬਾਪੂ ਨੂੰ ਚਾਹ ਦੇ ਕੇ ਆਓ ਉਹ ਜਾਨਾ ਜਾਨਾ ਕੀ ਹੋ ਉੱਥੇ ਬੁਲਵਾ ਲਓ ਜਿੰਨਾ ਮਰਜ਼ੀ ਲਿਆ ਵਰਾ ਚਾਹ ਨਾ ਡੋਲ ਦਿਓ ਗੁੱਸੇ 'ਚ ਜਾ ਕੇ ਕਿਤੇ ਪਲੇਗ ਪੈ ਜਾਂਦੀ ਹੈ ਮਾੜਾ ਜਿਹਾ ਕੰਮ ਨੂੰ ਕਹਿ ਦੇਵਾਂ ਆ ਫੋਨ ਹੀ ਨਹੀਂ ਤੋ ਤਾਂ ਸਮਝਦਾ ਹੈਗਾ ਵੀ ਦੱਸ ਕੰਮ ਕਾਰ ਕਰ ਲਾ ਕੋਈ ਕਿੱਥੇ ਕਰਮਾਂ 'ਚ ਧਿਆ ਸੀ ਮੇਰੇ ਇਹ ਹੋਰ ਬਾਪੂ ਕੀ ਹਾਲ ਆ ਬਾਪੂ ਉਹ ਵਧੀਆ ਪੁੱਤ ਕਿਵੇਂ ਇਕੱਲਾ ਬੈਠਾ ਗਾਣੇ ਸੁਣੀ ਜਾਂਦਾ ਵਾ ਨਾਲੇ ਬਾਪੂ ਮੈਂ ਤੈਨੂੰ ਇੱਕ ਦਿਨ ਦੇਖਿਆ ਸੀਗਾ ਮੋਟਰਸਾਈਕਲ ਮਗਰ ਕਿਹਨੂੰ ਬਿਠਾਈ ਫਿਰਦਾ ਸੀਗਾ ਕਦੋਂ ਦੇਖਿਆ ਯਾਰ ਮੈਂ ਕਿਹਨੂੰ ਬਿਠਾਉਣਾ ਨਹੀਂ ਬਾਪੂ ਮੈਂ ਆਪਦੀ ਅੱਖਾਂ ਨਾਲ ਵੇਖਿਆ ਤੂੰ ਕਿਸੇ ਨੂੰ ਪਿੱਛੇ ਬਿਠਾਈ ਫਿਰਦਾ ਸੀਗਾ ਮੋਟਰਸਾਈਕਲ ਦੇ ਅੱਛਾ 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 ਉਹ ਨਾ ਚਾਰ ਦਿਨ ਰਹਿਣ ਆਈ ਸੀ ਤੇ ਜੱਸਾ ਕਰਨੀ ਸੀ ਮੈਂ ਉਹਨੂੰ ਲੈ ਕੇ ਆਇਆ ਸੀ ਨਾ ਬਾਪੂ ਗੱਲ ਤਾਂ ਕੋਈ ਹੋਰ ਹੈ ਹੌਲੀ ਬੋਲ ਆਏ ਕੋਈ ਸੁਣ ਲੂਗਾ ਮੈਂ ਨਾ ਤੈਨੂੰ ਵਿਹਲੇ ਟਾਈਮ ਦੱਸੂਗਾ ਸਾਰੀ ਗੱਲ ਅੱਛਾ ਨਾਲੇ ਬਾਪੂ ਜੱਸਾ ਨੀ ਤੈਨੂੰ ਕੰਮ 'ਚ ਹੱਥ ਵਟਾਉਂਦਾ ਪੁੱਤ ਯਾਰ ਅੱਜ ਕੱਲ੍ਹ ਦੀ ਮੁੰਡੀਰ ਕਿੱਥੇ ਆਖੇ ਲੱਗਦੀ ਹੈ ਬਜ਼ੁਰਗ ਬੰਦੇ ਹੀ ਕੰਮ ਕਰਦੇ ਨੇ ਸਾਰਾ ਦਿਨ ਵਿਹਲੇ ਅੱਛਾ ਤੂੰ ਇਹ ਦੱਸ ਤੂੰ ਬਾਪੂ ਨਾਲ ਕੰਮ ਕਰਾਉਂਦਾ ਕਿ ਨਹੀਂ ਕਰਾਉਂਦਾ ਪੁੱਤ ਬਾਪੂ ਗੱਲ ਐਵੇਂ ਮੈਂ ਤਾਂ ਆਪਦੇ ਬਾਪੂ ਨਾਲ ਕੰਮ 'ਚ ਪੂਰਾ ਪੂਰਾ ਹੱਥ ਵਟਾਉਂਦਾ ਚੰਗੀ ਗੱਲ ਪੁੱਤ ਸ਼ਾਬਾਸ਼ ਹੈ ਤੇਰੀ ਅਤੇ ਹੋਰ ਕੀ ਹੈ ਵੱਡਿਆਂ ਨਾਲ ਫਰਜ਼ ਬਣਦਾ ਆਪਣਾ ਕੰਮ ਕਰਾਉਣਾ ਕੋਈ ਗੱਲ ਨਹੀਂ ਪੁੱਤ ਹੁਣ ਮੈਂ ਸਮਝਾਊਂ ਆਪਣੇ ਮੁੰਡੇ ਨੂੰ ਵੀ ਹੁਣ ਮੈਂ ਨਾਲ ਲੈ ਕੇ ਆਊਂ ਜੱਸੇ ਪੁੱਤ ਹਾਂ ਬਾਪੂ ਸੁੱਖੀ ਨੂੰ ਕੀ ਹੋਇਆ ਬਾਪੂ ਸੁੱਖੀ ਮਾਂ ਬਣਨ ਵਾਲੀ ਹੈ ਅੱਛਾ ਹਾਂਜੀ ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਹਾਂ ਬਾਪੂ ਤੇ ਹੁਣ ਨਾ ਤੂੰ ਸੁੱਖੀ ਦਾ ਧਿਆਨ ਰੱਖੀ ਠੀਕ ਹੈ ਬਾਪੂ ਤੇ ਕੰਮ ਧੰਦੇ ਵਿੱਚ ਇਹਦਾ ਆਪੂ ਤਾਹੀਂ ਕੋਈ ਗੱਲ ਨਹੀਂ ਬਾਪੂ ਇਹ ਹਿਸਾਬ ਲਾ ਲਈ ਜੇ ਤੂੰ ਕੰਮ ਨਾ ਕਰਾਇਆ ਤਾਂ ਮੈਂ ਖੁੰਡਾ ਫੇਰੂੰ ਬਾਪੂ ਤੁਸੀਂ ਬੇਫਿਕਰ ਹੋ ਜਾਓ ਠੀਕ ਹੈ ਹਾਂਜੀ ਚੱਲ ਠੀਕ ਹੈ ਪੁੱਤ ਠੀਕ ਹੈ ਬਾਪੂ ਰੱਬ ਨੇ ਤਾਂ ਮੇਰੀ ਬਹੁਤ ਵਧੀਆ ਸੁਣ ਲਈ ਮੈਂ ਕਰਦੀ ਹਾਂ ਮੰਮੀ ਨੂੰ ਦੱਸਦੀ ਹਾਂ ਇਹ ਗੱਲ ਹੈਲੋ ਸਤਿ ਸ਼੍ਰੀ ਅਕਾਲ ਮੰਮੀ ਸਤਿ ਸ਼੍ਰੀ ਅਕਾਲ ਪੁੱਤ ਹੋਰ ਸੁਣਾ ਕੀ ਹਾਲ ਆ ਮੈਂ ਵਧੀਆ ਤੁਸੀਂ ਦੱਸੋ ਠੀਕ ਹੋ ਠੀਕ ਠਾਕ ਆ ਅੱਜ ਤਾਂ ਖੁਸ਼ ਲੱਗਦੀ ਹੈ ਹਾਂ ਮੰਮੀ ਖੁਸ਼ ਤਾਂ ਲੱਗਣਾ ਹੀ ਆ ਮੇਰੀ ਗੱਲ ਸੁਣੋ ਮੈਂ ਨਾ ਤੁਹਾਨੂੰ ਖੁਸ਼ਖਬਰੀ ਦੱਸਣੀ ਆ ਇੱਕ ਕੀ ਖੁਸ਼ਖਬਰੀ ਆ ਪੁੱਤ ਛੇਤੀ ਦੱਸ ਮੈਨੂੰ ਮਾਂ ਮੈਂ ਨਾ ਮਾਂ ਬਣਨ ਵਾਲੀ ਹਾਂ ਓਹ ਸ਼ੁਕਰ ਆ ਪਰਮਾਤਮਾ ਨੇ ਸੁਣ ਲਈ ਸ਼ੁਕਰ ਆ ਸ਼ੁਕਰ ਆ ਸ਼ੁਕਰ ਆ ਹੋਰ ਠੀਕ ਠਾਕ ਆ ਕਿਹੜਾ ਹਾਂ ਹਾਂ ਮੰਮੀ ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਜੇ ਤੁਸੀਂ ਮੇਰੇ ਲਵੇ ਗੇੜਾ ਮਾਰ ਜਾਂਦੇ ਆ ਕੇ ਨਾਲੇ ਮੇਰਾ ਜੀ ਲੱਗ ਜਾਂਦਾ ਹਾਂ ਹਾਂ ਪੁੱਤ ਮੈਂ ਆਈ ਮੈਂ ਸ਼ਾਮ ਤੱਕ ਆ ਜਾਊ ਤੇਰੇ ਕੋਲ ਠੀਕ ਹੈ ਮੰਮੀ ਹਾਂ ਠੀਕ ਹੈ ਧਿਆਨ ਰੱਖੇ ਪੁੱਤ ਮੈਂ ਆਈ ਠੀਕ ਆ ਠੀਕ ਹੈ ਚੰਗਾ ਹੈਲੋ ਹਾਂ ਮੰਮੀ ਅੱਛਾ ਅੱਡੇ 'ਤੇ ਆ ਗਏ ਹੋ ਦੋ ਮਿੰਟ ਮੰਮੀ ਇੱਥੇ ਖੜੋ ਤੁਸੀਂ ਮੈਂ ਜਸ ਕਰਨ ਨੂੰ ਕਹਿੰਦੀ ਹਾਂ ਫੋਨ ਲਾ ਕੇ ਹੁਣੀ ਹੈਲੋ ਹਾਂਜੀ ਕਿੱਥੇ ਹੋ ਤੁਸੀਂ ਮੰਮੀ ਨੂੰ ਲੈ ਕੇ ਆਉਣਾ ਸੀਗਾ ਮੰਮੀ ਬੱਸ ਅੱਡੇ 'ਤੇ ਖੜੇ ਨੇ ਅੱਛਾ ਫਿਰ ਹੁਣ ਮੈਂ ਕੀ ਕਰਾਂ ਚਲ ਮੈਂ ਬਾਪੂ ਜੀ ਨੂੰ ਕਹਿ ਦਿੰਦੀ ਹਾਂ ਫਿਰ ਠੀਕ ਹੈ ਬਾਪੂ ਜੀ ਮੈਂ ਤੁਹਾਨੂੰ ਇਹ ਕਹਿੰਦੀ ਸੀ ਮੇਰੇ ਨਾ ਮੰਮੀ ਆਈ ਖੜੇ ਨੇ ਬੱਸ ਸਟੈਂਡ ਤੇ ਤੁਸੀਂ ਲੈ ਆਉਂਗੇ ਉਹਨਾਂ ਨੂੰ ਪੁੱਤ ਮੈਂ ਤਾਂ ਖੇਤ ਚੱਲਿਆ ਸੀ ਕੰਮ ਚਲੋ ਕੋਈ ਨਾ ਮੈਂ ਲੈ ਆਉਣਾ ਫਿਰ ਠੀਕ ਹੈ ਬਾਪੂ ਜੀ ਹਾਂਜੀ ਲੈ ਆਓ ਬੱਸ ਸਟੈਂਡ ਤੇ ਖੜੇ ਨੇ ਮੰਮੀ ਠੀਕ ਹੈ ਚਲ ਮੈਂ ਕਰਦੀ ਹਾਂ ਇਹਨੇ ਮੰਮੀ ਲਈ ਚਾਹ ਬਣਾ ਦਿੰਦੀ ਹਾਂ ਇਹਨੇ ਬਾਪੂ ਜੀ ਲੈ ਕੇ ਆਉਣਗੇ ਮੰਮੀ ਨੂੰ
देख मिलदियां किवें जिवें सदियां दी विछड़ियां होण। ਹੋ ਠੀਕ ਠਾਕ ਜੀ? ਹਾਂਜੀ ਸਭ ਵਧੀਆ ਜੀ। ਹੋਰ ਖੇਤ ਵਿੱਚ ਕੀ ਕੁਛ ਬੀਜਿਆ ਆਪਾਂ? ਕੱਦੂ, ਕਰੇਲੇ ਤੇ ਵੱਡੇ ਵੱਡੇ ਪੇਠੇ, ਨਾਲੇ ਕਣਕ ਵੀ ਹੈਗੀ ਹੈ। ਬਹੁਤ ਵਧੀਆ। ਉਹਨਾਂ ਨਾਲ ਮੈਂ ਗੋਡੀ ਕਰਨ ਜਾਣਾ ਹੈਗਾ। ਠੀਕ ਹੈ ਜੀ, ਠੀਕ ਹੈ। ਚਲੋ ਜੀ, ਕੰਮ ਧੰਦੇ ਵਾਲੇ ਆ, ਕੰਮ ਤੁਹਾਨੂੰ ਬਹੁਤ ਆ ਤੇ ਕੰਮ ਕਰ ਲਓ ਫਿਰ ਤੁਸੀਂ। ਮੈਂ ਕੁਟ ਚਾਹ ਪੀ ਕੇ ਨਾ ਫਿਰ ਚਲੇ ਜਾਣਾ। ਠੀਕ ਹੈ। ਮੈਂ ਪਹਿਲਾਂ ਹੀ ਬਣਾ ਕੇ ਰੱਖ ਲਈ ਸੀ ਮੰਮੀ ਚਾਹ ਤੁਹਾਡੇ ਆਉਣ ਤੋਂ। ਬਾਲੀ ਸਿਆਣੀ ਧੀ ਮੇਰੀ, ਪਹਿਲਾਂ ਹੀ ਬਣਾ ਕੇ ਰੱਖ ਲਈ ਮੰਮੀ, ਟਾਈਮ ਲੱਗ ਜੂ ਹੈ। ਹੋਰ ਹੋਰ, ਮੈਂ ਕਿਹਾ ਚਲੋ ਇਹਨਾਂ ਨੂੰ ਬਾਪੂ ਜੀ ਤੁਹਾਨੂੰ ਲੈ ਕੇ ਆਉਣਗੇ, ਇਹਨਾਂ ਨੂੰ ਚਾਹ ਬਣ ਜੂਗੀ। ਠੀਕ ਹੈ, ਚਲੋ ਆਏ ਵਧੀਆ ਖੇਤ, ਪਤਾ ਹੁਣ ਬਾਪੂ ਜੀ ਨੇ ਖੇਤ ਜਾਣਾਗਾ। ਠੀਕ ਹੈ ਪੁੱਤ, ਮੈਂ ਨਾ ਖੇਤ ਜਾਣਾ, ਆ ਮੇਰਾ ਖੁੰਡਾ ਫੜੀ। ਹਾਂ ਬਹਿ ਜਾਓ ਭਾਅ ਜੀ, ਦੋ ਮਿੰਟ ਗੱਲਾਂ ਬਾਤਾਂ ਕਰਦੇ ਹਾਂ। ਨਹੀਂ ਭੈਣ ਜੀ, ਮੈਨੂੰ ਨਾ ਕੰਮ ਬਹੁਤ ਹੈ, ਮੁੰਡਾ ਵੀ ਕਿਤੇ ਬਾਹਰ ਗਿਆ ਹੈ ਤੇ ਮੈਂ ਪੱਠੀ ਵੱਢ ਕੇ ਲਿਆਉਣੇ ਆ। ਠੀਕ ਹੈ, ਚਲੋ ਕੋਈ ਗੱਲ ਨਹੀਂ, ਬਾਪੂ ਜੀ ਲਿਆ ਮੇਰਾ ਪੁੱਤ। ਲੈ ਮੰਮੀ, ਮੈਂ ਭਾਂਡੇ ਰੱਖੇ ਹੋਏ। ਬਹਿ ਜਾ ਪੁੱਤ, ਗੱਲਾਂ ਬਾਤਾਂ ਕਰਦੇ, ਭਾਂਡੇ ਫੇਰ ਰੱਖ ਲਓ। ਲਓ, ਦੋ ਚਾਰ ਦਿਨ ਤੁਸੀਂ ਇੰਨੇ ਮੇਰੇ ਕੋਲ ਹੀ ਹੋ, ਆਪਾਂ ਗੱਲਾਂ ਕਰਨ ਦੀਆਂ। ਕੋਈ ਨਹੀਂ, ਭਾਂਡੇ ਮੈਂ ਮਾਜ ਲਵਾਂ, ਤੂੰ ਆਰਾਮ ਕਰ ਲੈ। ਬਹਿ ਜਾ, ਆਹ ਸਾਰੀ ਕੰਮ ਸ਼ੁਰੂ ਕਰ ਦਿੱਤਾ। ਕੋਈ ਗੱਲ ਨਹੀਂ ਪੁੱਤ, ਤੂੰ ਆਰਾਮ ਕਰ ਲੈ। ਕੋਈ ਨਹੀਂ, ਹੋਰ ਦੱਸੋ ਡੈਡੀ ਦਾ ਕੀ ਹਾਲ ਚਾਲ? ਡੈਡੀ ਵਧੀਆ ਪੁੱਤ, ਹੋਰ ਤੂੰ ਦੱਸ, ਠੀਕ ਹੈ ਨਾ? ਮੈਂ ਵਧੀਆ, ਬਸ ਚੱਲੀ ਜਾਂਦਾ। ਦਵਾਈ ਬੂਟੀ ਚੱਲੀ ਜਾਂਦੀ ਹੈ ਨਾ? ਦਵਾਈ ਬੂਟੀ ਵੀ ਚੱਲੀ ਜਾਂਦੀ। ਕਿਹਦੇ ਕੋਲ ਲੈਣੇ ਪੁੱਤ ਹੁਣ? ਆਪਣੇ ਲਾਗੇ ਬੁਰੀ ਵਧੀਆ ਹਸਪੀਟਲ, ਉੱਥੇ ਹੀ ਲੈਣੇ। ਅੱਛਾ, ਕੀ ਕਹਿੰਦਾ ਡਾਕਟਰ ਫਿਰ? ਕੁਛ ਨਹੀਂ, ਬਸ ਕਹਿੰਦੇ ਧਿਆਨ ਰੱਖਿਆ ਕਰੋ। ਹੁਣ ਠੀਕ ਠਾਕ ਨਾ ਸਾਰਾ ਕੁਛ? ਸਾਰਾ ਕੁਛ ਵਧੀਆ। ਅਲਟਰਾਸਾਊਂਡ ਕਰਾਇਆ ਸੀ ਪੁੱਤ? ਚੱਲੀ ਜਾਂਦਾ ਮੰਮੀ ਸਾਰਾ ਕੁਛ। ਚਲੋ ਠੀਕ ਹੈ, ਜਿਸ ਕਾਰਨ ਫਿਰ? ਜਿਸ ਕਾਰਨ ਇੱਧਰ ਹੀ ਗਏ ਨੇ ਕੰਮ। ਚਲੋ ਠੀਕ ਹੈ, ਨਹੀਂ ਤਾਂ ਤੁਹਾਨੂੰ ਜਿਸ ਕਰਨ ਹੀ ਲੈ ਆਉਂਦਾ। ਠੀਕ ਹੈ, ਠੀਕ ਹੈ। ਤੁਸੀਂ ਬੈਠੋ ਨੇ, ਮੈਂ ਤੁਹਾਡੇ ਲਈ ਰੋਟੀ ਬਣਾ ਲਿਆ ਵਾਂ। ਕੋਈ ਨਹੀਂ ਪੁੱਤ, ਬਹਿ ਜਾ, ਰੋਟੀ ਮੈਂ ਬਣਾ ਲੂੰ, ਤੂੰ ਆਰਾਮ ਕਰ ਲਈ। ਲੋ ਦੱਸੋ, ਕੁਛ ਨਹੀਂ ਹੁੰਦਾ, ਉਹ ਲੈ ਮਾਂ, ਕੁਛ ਨਹੀਂ ਹੋਇਆ, ਤੁਸੀਂ ਬੈਠੋ ਨੇ, ਹੁਣ ਤਾਂ ਥੱਕ ਕੇ ਆਏ, ਐਡੀ ਦੂਰੋਂ ਸਫ਼ਰ ਕਰਕੇ ਆਏ ਹੋ, ਦੋ ਰੋਟੀਆਂ ਨੇ, ਮੈਂ ਤਾਂ ਹੁਣ ਬਣਾ ਕੇ ਲਿਆ ਦਿੰਦੀ ਹਾਂ ਤੁਹਾਨੂੰ। ਚੱਲ ਪੁੱਤ, ਤੇਰੀ ਮਰਜ਼ੀ ਫਿਰ। ਮੰਮੀ ਵੀ ਨਾ ਬਸ। शर्म कर, हुण तू बुढ़ा हो गया। ओ गामिया, की होया बुढ़ा हो गया? दिल तो हजे जवान है बुढ़े दा। ओ गामिया, मजाक करदा सी। ਉਹ ਜੱਸੇ ਦੇ ਕਰਨਾ ਜਵਾਕ ਜੱਲਾ ਹੋਣ ਵਾਲਾ, ਮੈਂ ਦਾਦਾ ਬਣਨ ਵਾਲਾ। ਉਹ ਬੱਲੇ ਬੱਲੇ ਬੱਲੇ, ਫਿਰ ਤਾਂ ਬਈ ਪਾਲਟੀ ਹੋ ਗਈ ਤੇਰੇ ਸਿਰ ਚਤਰਿਆ, ਨਾਲੇ ਤੈਨੂੰ ਵਧਾਈਆਂ। ਉਹ ਤੈਨੂੰ ਵੀ ਵਧਾਈਆਂ ਗਾਮਿਆ। ਉਹ ਪਾਲਟੀ ਪਾਲਟੀ ਕੋਈ ਤੁਹਾਡੇ ਨਾਲ ਸੋਹਣੀ ਹੈ, ਪਾਲਟੀ ਕਰ ਲਾਂਗੇ। ਬਸ ਤੂੰ ਕਹਿਤਾ, ਤੇਰੇ ਮੈਨੂੰ ਉਹ ਪਾਲਟੀ ਆ ਗਈ ਚਤਰਿਆ। ਗਾਮਿਆ, ਪਾਲਟੀ ਆਪਾਂ ਕਰ ਲਾਂਗੇ, ਰੱਬ ਮਿੱਠੀ ਮਰਾਦ ਦੇਵੇ। ਮਿੱਠੀ ਮਰਾਦ ਦੇਊਗਾ ਰੱਬ? ਆਪਾਂ ਕਿਹੜਾ ਕਿਸੇ ਦਾ ਮਾੜਾ ਕੀਤਾ? ਉਹ ਮਿੱਠੀਆਂ ਮਰਾਦਾਂ ਰੱਬ ਸਾਫ ਨੀਤਾਂ ਨੂੰ ਸਾਰਿਆਂ ਨੂੰ ਦਿੰਦਾ ਹੈ। ਤੁਹਾਡੇ ਬੋਲ ਕਿੱਥੇ ਹੋ? ਚੰਗਾ ਬਾਈ, ਚੰਗਾ। ਲੈ ਸੁੱਖੀ ਪੁੱਤ, ਸਬਜ਼ੀ ਮੈਨੂੰ ਫੜਾ, ਤੂੰ ਆਰਾਮ ਕਰ। ਮੈਂ ਕਾਹਦੇ ਲਈ ਹਾਂ ਤੇਰੇ ਕੋਲ? ਲੋ ਫਿਰ ਕਿਉਂ ਗਿਆ ਮੰਮੀ, ਮੈਂ ਕੱਟ ਦਿੰਦੀ ਹਾਂ ਸਬਜ਼ੀ। ਨਹੀਂ ਪੁੱਤ, ਤੂੰ ਆਰਾਮ ਕਰ, ਮੈਂ ਕਹਿੰਦੀ ਹਾਂ ਜਦੋਂ ਕੰਮ ਕਰਨ ਵਾਲੇ। ਪੁੱਤ ਧਿਆਨ ਰੱਖਿਆ ਕਰ ਅਤੇ ਭਾਰਾ ਕੰਮ ਨਾ ਕਰਿਆ ਕਰ। ਜੇ ਕੋਈ ਭਾਰਾ ਮੰਜਾ ਪੀੜ੍ਹੀ ਕੱਢਣਾ ਹੋਵੇ, ਜਿਸ ਕਰਨ ਨੂੰ ਕਹਿਆ ਕਰ। ਕਿਉਂ ਮੰਮੀ? ਲੈ ਪੁੱਤ, ਹੁਣ ਤੂੰ ਮਾਂ ਬਣਨ ਵਾਲੀ ਹੈ। ਠੀਕ ਹੈ ਮੰਮੀ, ਠੀਕ ਹੈ, ਅੱਗੇ ਤਾਂ ਮੈਂ ਖਿਆਲ ਰੱਖਿਆ ਕਰੂੰਗੀ। ਹਾਂ, ਅਤੇ ਨਾਲ ਮੈਂ ਸੁਬਹਾ ਜਾਊਂਗੀ ਫਿਰ। ਕਾਹਤੋਂ? ਪੁੱਤ ਬਾਪੂ ਜੀ ਤੇਰੇ ਇਕੱਲੇ ਆ, ਤੇਰੇ ਘਰ ਰੋਟੀ ਦਾ ਵੀ ਔਖਾ। ਲਓ ਮੰਮੀ, ਦੋ ਚਾਰ ਦਿਨ ਰਹਿ ਜਾਂਦੇ ਤੁਸੀਂ ਮੇਰੇ ਕੋਲ। ਚੱਲ ਦੋ ਚਾਰ ਦਿਨ, ਹਫ਼ਤੇ ਵਿੱਚ ਫਿਰ ਗੇੜਾ ਮਾਰ ਲਓ ਪੁੱਤ। ਹਾਂ, ਫਿਰ ਮੈਂ ਹਫ਼ਤੇ ਬਾਅਦ ਫਿਰ ਆਈ ਤੇਰੇ ਕੋਲ, ਫਿਰ ਦੋ ਚਾਰ ਦਿਨ ਲਾ ਦੂੰਗੀ।
ਠੀਕ ਹੈ ਅੰਮੀ ਜਿਵੇਂ ਤੁਹਾਨੂੰ ਸਹੀ ਲੱਗੇ ਧਿਆਨ ਰੱਖੀ ਆਪਣਾ ਖਾਣ ਪੀਣ ਦਾ ਵੀ ਧਿਆਨ ਕੰਮ ਦਾ ਵੀ ਧਿਆਨ ਪੁੱਤ ਤੂੰ ਐਂ ਕਰ ਪੁੱਤ ਆਰਾਮ ਕਰ ਲੈ ਅੰਦਰ ਜਾ ਕੇ ਮੈਂ ਕੱਟਦੀ ਹਾਂ ਸਬਜ਼ੀ ਠੀਕ ਹੈ ਅੰਮੀ ਹਾਂ ਠੀਕ ਹੈ ਜਾ ਪੁੱਤ ਅੰਦਰ ਜੇ ਜਿਸ ਕਰਨ ਆਇਆ ਤੁਸੀਂ ਚਾਹ ਪਾਣੀ ਦੇ ਦੋਗੇ ਹਾਂ ਚਾਹ ਪਾਣੀ ਮੈਂ ਰੋਟੀ ਬਣਾ ਦੂੰਗੀ ਠੀਕ ਹੈ ਅੰਮੀ ਮੈਂ ਤਾਂ ਹੋ ਰਿਹਾ ਤੁਹਾਡੇ ਜਾਣ ਤੋਂ ਬਾਅਦ ਮੈਂ ਇਕੱਲਾ ਸਾਰਾ ਕੁਝ ਕਿਵੇਂ ਹੈਂਡਲ ਕਰੂੰਗੀ ਚਲ ਕੋਈ ਨਾ ਜਿਸ ਕਰਨ ਹੈਗਾ ਹੱਥ ਉਪਟਾ ਉਹਨੂੰ ਮੈਂ ਕਹਿ ਦਿਆਂ ਸਮਝਾ ਦੇ ਉਹਨੂੰ ਮੈਂ ਵੀ ਬਹੁਤ ਨਾਲ ਹੱਥ ਉਪਟਾ ਦਿਆ ਕਰ ਕੁੜੀ ਠੀਕ ਹੈ ਹੱਥੇ ਦੇ ਬਾਅਦ ਵਿੱਚ ਫੇਰ ਗੇੜਾ ਮਾਰ ਲਓ ਚਲੋ ਠੀਕ ਹੈ ਆਰਾਮ ਕਰ ਲਓ ਪੁੱਤ ਸ਼ੁਕਰਾ ਰੱਬ ਦਾ ਅੱਜ ਤਾਂ ਰੱਬ ਨੇ ਬਾਲੀ ਵਧੀਆ ਧੁੱਪ ਕੱਢਤੀ ਸਤਿ ਸ਼੍ਰੀ ਅਕਾਲ ਭਾਬੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੱਸਾ ਕਿੱਥੇ ਹੈ ਭਾਬੀ ਉਹ ਤਾਂ ਹੈ ਨਹੀਂਗਾ ਦੱਸ ਕੰਮ ਸੀ ਕੋਈ ਭਾਬੀ ਮੈਂ ਨਾ ਟੁੱਟਣੇ ਤੇ ਗੱਲ ਕਰਨੀ ਸੀ ਅੱਛਾ ਗੱਲ ਕਰਨੀ ਹੈ ਕੋਈ ਬੇ ਫਿਰ ਤੂੰ ਖੜਾ ਕੀ ਕਰਦਾ ਆ ਕੁਰਸੀ ਪਈ ਆ ਕੁਰਸੀ ਤੇ ਬਹਿ ਜਾ ਆ ਕੇ ਦੱਸ ਕੋਈ ਨਾ ਉਪਰੇ ਮੰਗੂ ਕਰਿਆ ਕਰ ਤੇਰਾ ਆਪਦਾ ਘਰ ਆ ਉਹ ਤਾਂ ਕੋਈ ਨਾ ਭਾਬੀ ਲੈ ਹਾਂ ਜੱਸਾ ਵੀ ਆ ਗਿਆ ਕਿਵੇਂ ਆ ਦੀਪੇ ਵਧੀਆ ਜੱਸੇ ਬਈ ਹੋਰ ਸੁਣਾ ਕੀ ਹਾਲ ਆ ਬਸ ਵਧੀਆ ਤੂੰ ਦੱਸ ਹੋਰ ਠੀਕ ਆ ਹਾਂਜੀ ਹਾਂਜੀ ਠੀਕ ਤੁਸੀਂ ਦੱਸੋ ਕੀ ਹਾਲ ਆ ਬਸ ਵਧੀਆ ਹੋਰ ਫਿਰ ਦੀਪੇ ਕਿੱਦਾਂ ਆਉਣਾ ਹੋਇਆ ਫਿਰ ਤੇਰਾ ਉਹ ਮੈਂ ਸਾਹਮਣੇ ਉਹਦੇ ਚੱਲਿਆ ਸੀਗਾ ਯਾਰ ਮੈਂ ਕਿਹਾ ਚੱਲ ਜਾਂਦਾ ਉਹ ਗੇੜਾ ਹੀ ਲਾ ਲਾਂ ਚਲਾ ਤਾਂ ਵਧੀਆ ਕੀਤਾ ਨਾ ਮੇਰੀ ਗੱਲ ਸੁਣੋ ਜੀ ਤੁਸੀਂ ਦੌਣਾ ਤੇ ਬੈਠੇ ਚੱਪਲ ਕੱਢ ਕੇ ਉੱਪਰ ਪੈ ਜਾਓ ਚੱਜ ਨਾਲ ਦੱਸ ਚਲੋ ਕੋਈ ਇਹਦਾ ਵੀ ਸਰਾ ਪਿਆ ਅੱਛਾ ਵੀ ਦੀਪੇ ਮੇਰੀ ਗੱਲ ਸੁਣ ਤੈਂ ਗੱਲ ਕਰਨੀ ਸੀ ਕੋਈ ਦੱਸ ਕੀ ਹੈ ਉਹ ਭਾਬੀ ਗੱਲ ਇਹ ਸੀ ਟੁੱਡੇ ਨਾ ਬੁੜੇ ਦਾ ਕਿਸੇ ਜਨਾਨੀ ਨਾਲ ਚੱਕਰ ਹੈ ਬਾਪੂ ਦਾ ਕੁੜੀ ਨਾਲ ਚੱਕਰ ਕੁੜੀ ਨਹੀਂ ਓਏ ਜਨਾਨੀ ਨਾਲ ਚੱਕਰ ਹੈ ਜਨਾਨੀ ਨਾਲ ਉਹ ਤਾਂ ਗੱਲ ਠੀਕ ਆ ਪਰ ਆ ਉਮਰ 'ਚ ਇਹ ਗੱਲ ਨਹੀਂ ਹੋ ਸਕਦੀ ਨਾਲੇ ਦੀਪੇ ਅਸੀਂ ਕਿਵੇਂ ਯਕੀਨ ਕਰ ਲਈ ਇਸ ਗੱਲ ਤੇ ਉਹ ਮੈਂ ਆਪ ਦੇਖਿਆ ਆਪਦੀ ਅੱਖਾਂ ਨਾਲ ਵੈਸੇ ਜੀ ਹੋ ਸਕਦਾ ਦੀਪਾ ਸੱਚ ਕਹਿੰਦਾ ਹੋਵੇ ਕਿਉਂਕਿ ਪਹਿਲਾਂ ਵੀ ਮੈਨੂੰ ਕਿਸੇ ਜਨਾਨੀ ਨੇ ਇਹੀ ਗੱਲ ਦੱਸੀ ਸੀ ਬਾਪੂ ਆ ਕੇ ਚੁੱਪ ਕਰ ਜਾਓ ਓਏ ਤੁਸੀਂ ਸਾਰੇ ਚੁੱਪ ਕਿਉਂ ਹੋ ਗਏ ਬੋਲਦੇ ਕਿਉਂ ਨਹੀਂ ਬਾਪੂ ਆ ਮੁੰਡਾ ਕੀ ਕਹਿੰਦਾ ਤੇਰੇ ਬਾਰੇ ਕੀ ਕਹਿੰਦਾ ਜੀ ਆਪ ਹੀ ਪੁੱਛ ਲਾ ਦੱਸ ਓਏ ਕੀ ਕਹਿੰਦਾ ਕੁਛ ਨਹੀਂ ਬਾਪੂ ਮੈਂ ਤਾਂ ਕੁਛ ਨਹੀਂ ਕਹਿੰਦਾ ਤੂੰ ਐ ਨਹੀਂ ਮੰਨਦਾ ਬਾਪੂ ਤੂੰ ਸਾਨੂੰ ਗੱਲ ਸੱਸਾ ਚ ਦੱਸ ਕੀ ਆ ਐਵੇਂ ਭੌਂਕਦਾ ਅਵਾਰਾ ਤੁਰਿਆ ਫਿਰਦਾ ਵੇਲਾ ਦਿਮਾਗ ਸ਼ਤਾਨ ਦਾ ਘਰ ਗੱਲ ਵੀ ਸਹੀ ਕਹੀ ਆ ਬਾਪੂ ਨੇ ਸਹੀ ਗੱਲ ਕੰਮ ਕਾਰ ਤਾਂ ਕੋਈ ਕਰਦਾ ਨਹੀਂ ਇਹ ਦਿਮਾਗ 'ਚ ਪੁੱਠੇ ਸਿੱਧੇ ਖਿਆਲ ਆਉਣਗੇ ਜਿੱਥੇ ਮਿਲਦਾ ਹੈ ਨਾ ਇਹ ਪੁੱਠਾ ਹੀ ਬੋਲਦਾ ਮੇਰੇ ਨਾਲ ਚਲ ਕੋਈ ਨਹੀਂ ਬਾਪੂ ਹੁਣ ਆਉਂਦੇ ਇਹਨੂੰ ਮੈਂ ਦਿੰਦੀ ਹਾਂ ਪਤਾ ਚਲ ਪੁੱਤ ਰੋਟੀ ਪਾ ਦੇ ਮੈਂ ਖਾ ਲਾ ਉਹ ਕਿਵੇਂ ਚਤਰ ਸਿਆ ਢਿੱਲਾ ਜਾ ਬੈਠਾ ਆ ਵੀ ਕੰਮ ਆ ਬੈਠ ਹੋਰ ਸੁਣਾ ਕੀ ਹਾਲ ਆ ਕੀ ਸੁਣਾਵਾਂ ਯਾਰ ਤੈਨੂੰ ਤਾਂ ਪਤਾ ਹੈ ਮੇਰੇ ਹਾਲਾਤ ਕਿਹੋ ਜਿਹੇ ਚੱਲ ਰਹੇ ਨੇ ਬਾਈ ਮੈਂ ਸਾਰਾ ਕੁਛ ਵੇਖ ਲਿਆ ਯਾਰ ਯਾਰ ਤੇਰੀ ਤਾਂ ਜੂਨ ਹੀ ਬਹੁਤ ਭੈੜੀ ਆ ਕੁੱਤੇ ਨਾਲੋਂ ਭੈੜੀ ਜੂਨ ਆ ਯਾਰ ਤੇਰੀ ਤਾਂ ਬਿਲਕੁਲ ਸਹੀ ਕਹਿ ਰਿਹਾ ਜਿਹੜੀ ਨੂੰਹ ਆ ਤੇਰੀ ਉਹ ਤਾਂ ਤੈਨੂੰ ਤਾਂ ਕਿਉਂ ਮੈਨੂੰ ਵੀ ਕਦਾੜ ਕਦਾੜ ਕੇ ਪੈਂਦੀ ਸੀਗੀ ਇਹ ਕੁੱਤੇ ਖਾਣੀ ਮੇਰੇ ਨਾਲ ਰੋਜ਼ ਇੱਦਾਂ ਹੀ ਹੁੰਦੀ ਹੈ ਇਵੇਂ ਹੁੰਦੀ ਹੈ ਓਹੋ ਫਿਰ ਤੂੰ ਐਂ ਕਰ ਇੱਕ ਮੈਂ ਤੈਨੂੰ ਛੋਟੀ ਜਿਹੀ ਰਹਿ ਦੇਵਾਂ ਬੋਲ ਕੰਮ ਆ ਯਾਰ ਜੇ ਤੂੰ ਹੋਰੂ ਕਰੀ ਕੀ ਕੋਈ ਟੱਬਰ ਹੀ ਲਿਆ ਹਜੇ ਕਿਹੜਾ ਤੇਰੀ ਉਮਰ ਹੈਗੀ ਕੋਈ ਇੰਨੀ ਅੱਡ ਹੋ ਜਾ ਤੂੰ ਹੈ ਅੱਡ ਹੋ ਜਾ ਇਹਨਾਂ ਨਾਲੋਂ ਤੇ ਕੋਈ ਟੱਬਰ ਲਿਆ ਤੇ ਸੌਖੀ ਜੀ ਤਾਂ ਜੀ ਲੇਗਾ ਗੱਲ ਤਾਂ ਤੇਰੀ ਸਹੀ ਹੈ ਗੱਲ ਮੇਰੀ ਇੱਕ ਨਿਗਾਹ 'ਚ ਹੈ ਠੀਕ ਹੈ ਕਦੇ ਕਦੇ ਮਿਲ ਜਾਂਦੀ ਹੈ ਕਦੇ ਕਦੇ ਮਿਲ ਜਾਂਦੀ ਆ ਫਿਰ ਠੀਕ ਹੈ ਉਹਦੇ ਨਾਲ ਨਾ ਚੱਕਰ ਚਲਾਵਾਂ ਉਹਨੇ ਲੈ ਆਵਾਂ ਘਰ ਫਿਰ ਤੂੰ ਪਾਉਂਦਾ ਨਾ ਪੁੱਛ ਬਿੱਲੀਆ ਸੌਖੀ ਜ਼ਿੰਦਗੀ ਤਾਂ ਜੀ ਲੇਗਾ ਜਿਹੜੇ ਕੋਈ ਚਾਰ ਦਿਹਾੜੇ ਹੈਗੇ ਆ ਉਹ ਰੋਲ ਖੁੱਲ ਕੇ ਜ਼ਰੂਰੀ ਤਾਂ ਨਹੀਂ ਵਾਹਣਾ 'ਚ ਮਰਨਾ ਉਹ ਨਾਲੇ ਮੈਨੂੰ ਮੁੰਡੇ ਕਹਿੰਦੇ ਆ ਤੇਰੀ ਦਾੜੀ ਕਾਲੀ ਹੈ ਅਜੇ ਤੂੰ ਜਵਾਨ ਪਿਆ ਹੈ ਜਵਾਨ ਉਹ ਦਿਲ ਜਵਾਨ ਹੋਣਾ ਚਾਹੀਦਾ ਬੰਦੇ ਦਾ ਦਿਲ ਤੂੰ ਯਾਰ ਹੱਤਾ ਕੱਟਾ ਪਿਆ ਯਾਰ ਮੈਨੂੰ ਤੂੰ ਕਈ ਚਲਾਉਂਦਾ ਮੈਂ ਤੈਨੂੰ ਵੇਖਿਆ ਯਾਰ ਹੈਂ
कुछ ना कर, तू पादा ना पुछ। ले आज निगाह चेगी ना ते ले आ। मैं आज ही करे रोला पाउना। हाँ फिर देखी की बनदा। नारे लोकां नू की आखना, ओ लोक तां बथेरा कुछ आखी जाणगे। ओ अजकल दो दो लई फिरदे आ। आई ता ना चंगा, फिर मैं चलना चतर सिया। चल चल बई तू भी। होर मैं भी चलदा फिर घर। होर बई करदे आ हीला। चंगा बई। सारी दिहाड़ी घर च कम्मे नहीं मुकदे। इन्ने बारी कहता आ कर दे लिया दे चाज दी, कर दे नहीं लिया के दीती जांदी। मारी चल टक्कर इथे की दो कोट चाय बना दे। मक्की नहीं गुड के आए तुसी, दिखदा नहीं मैं तां आप काम कर रही हां। जाके बना लो आपदी चाय बना दे। ते मैं भी खेत चो ही आया वा। अब बुढ़ा जा रहा, गल सुन ले। जे मेनू चाह पानी नू कहता ना मैथों बुरा कोई नहीं होना, आपे बना दी चाके। काली बुड़बुड़ ला रखी है। देखता सही बापू सड़िया ने जुत्तियां लेके मजे ते बह गया। बापू माड़ी मोटी संग शर्म कर ला, पूरे बैठ के फिर रोटी पानी खाना ते तू आ गोहे ना लिपड़ियां हुई जुत्तियां लेके बह गया। ऊ सानू अकला दूगा, सानू मत्ता दिंदा फिरदागा। आपनू बापू नू तमीज नहीं आएगी। सुखी एक ही तरीका है वड्डे ने बोलन दा। बापू जी तुहाडा तरीका वधियागा, सड़िया हुई जुत्तियां लेके मजे ते रखतियां, सानू सिखांदे ने। गल सुन लो भाई, सारी उम्र हो गई मैनू करदिआं नू, तुहानू वेल्यां नू खाउणा, आ तां वेल्लड़ कुछ करदा नहीं, समझ आ रही कुछ? वेल्लड़ कित्थे बापू यार, मैं तैनू किन्ने वरे तां चाह पकड़ा के आया सी। चाह नाल की हो जांदा, सारा दिन कई मैं चलाउणा तां मैनू रोटी नहीं मिलदी। आई तुसीं रोटी देनी है जां नहीं देनी, सीधी तरह दस दो मैनू। बापू जी तुसीं तां ऐ करदे जिवें तुसीं तां बिना रोटी पाणी तां तुरे फिरदे होवोंगे। मिंट मिंट तां तुहानू इह चाह देख के आंदा, रोटी पाणी तुहानू मैं आप दिंदी रहिंदी हैगी, तुसीं उहीं बेफालतू तां साडे तां दुसण लाई जा रहे हुण। ਹੁਣ ਮੈਂ ਕੁੱਟ ਚਾਹ ਹੀ ਮੰਗੀ ਏ ਤੇ ਤੂੰ ਕਿਵੇਂ ਬੋਲੀ ਜਾਂਦੀ ਆ? ਬਾਪੂ ਜੀ ਮੇਰਾ ਸਿਰ ਦਰਦ ਕਰ ਰਿਹਾ ਬਹੁਤ, ਰਹਿੰਦਾ ਖੁੰਦਾ ਇਹਨੇ ਤਾਂ ਪਾਰ ਕਿਆ ਮੈਨੂੰ। ਤੂੰ ਹੀ ਬਣਾ ਕੇ ਜਾ ਕੇ ਪੀ ਸਕਦਾ ਚਾਹ? ਲੈ ਹੁਣ ਮੈਂ ਆਪ ਖੁਦ ਬਣਾਵਾਂਗਾ। ਇਦਾਂ ਹੀ ਕਰੋ, ਤੁਸੀਂ ਬਣਾ ਲਓ ਚਾਹ। ਦੋ ਜਣੇ ਹੋ ਤੁਸੀਂ, ਤੁਹਾਡੇ ਤੋਂ ਆਪਣੀ ਚਾਹ ਨਹੀਂ ਬਣਾ ਕੇ ਦਿੱਤੀ ਜਾਂਦੀ। ਆ ਕੇ ਜਣਾ ਖਣਾ ਮੇਰੇ ਤੇ ਚੜ ਜਾਂਦਾ ਕਿ ਚਾਹ ਬਣਾ ਦੇ ਚਾਹ ਬਣਾ ਦੇ। ਮੈਨੂੰ ਇਸ ਘਰ 'ਚ ਮੇਰੀ ਮਾਂ ਨੇ ਆ ਨੌਕਰਾਣੀ ਨਹੀਂ ਰੱਖਿਆ ਹੈਗਾ ਤੁਹਾਡੇ ਲਈ, ਵਿਆਹ ਆ ਮੈਨੂੰ। ਤੁਸੀਂ ਜੋ ਨਾਟਕ ਕਰਨਾ ਕਰ ਲਓ, ਮੈਂ ਤਾਂ ਤੁਹਾਡੀ ਹਿੱਕ ਤੇ ਦੀਵਾ ਬਾਲ ਕੇ ਹਟੂ। ਹੁਣ ਮੈਂ ਕਹਾਂਗਾ ਮੈਂ ਤਾਂ ਬਸ ਆਹੀ ਕੁਛ ਦੇਖਣ ਜੋਗੀ ਰਹੇਗੀ। ਅੱਜ ਬਾਪੂ ਤੂੰ ਕਰਾਉਣਾ ਵਿਆਹ, ਕੱਲ ਨੂੰ ਇਹ ਕਰਾਊਗਾ, ਕਹੂਗਾ ਮੈਂ ਨਵੀਂ ਟੀਵੀ ਲਿਆਉਣਾ, ਮੈਂ ਇਕੱਲੀ ਜਾਣੀ ਕਿੱਧਰ ਜਾਊਂਗੀ? ਉਹ ਚਤਰ ਸਿਆ ਆ ਕਾਹਦਾ ਰੌਲਾ ਜਿਹਾ ਪਈ ਜਾਂਦਾ? ਲੈ ਇਹਨੂੰ ਦੱਸ ਦੇ ਇਹ ਆ ਗਿਆ ਸੋਹਾ ਲੈਣ। ਮੈਂ ਦੱਸ ਦਿੰਦੀ ਹਾਂ ਪਹਿਲਾਂ ਦੱਸਦੀ ਹਾਂ, ਸੜੀ ਹੋਈ ਜੁੱਤੀ ਥੱਲੇ ਕਰ। ਉਹ ਜੁੱਤੀ ਥੱਲੇ ਕਰ ਲੂ, ਤੁਸੀਂ ਪਹਿਲਾਂ ਰੌਲਾ ਦੱਸੋ ਕੀ ਆ। ਲੈ ਬੇ ਆ ਦੇਖ ਲੈ, ਤੇਰਾ ਦੋਸਤ ਇਸ ਉਮਰ 'ਚ ਡੋਲਾ ਭਾਲਦਾ, ਲਿਆ ਦੇ ਇਹਨੂੰ ਬਹੂ। ਤੇ ਇਹਦੇ ਵਿੱਚ ਮਾੜਾ ਵੀ ਕੀ ਆ? ਮੈਂ ਵੀ ਸੋਚਾਂ, ਸਾਡੇ ਬੁੜੇ ਨੇ ਅੱਗੇ ਨੀ ਪਿੱਛੇ ਨੀ ਕਦੇ ਵਿਆਹ ਨੂੰ ਕਿਹਾ ਵੀ ਹੁਣ ਇਹਨੂੰ ਬੜਾ ਹੀ ਦਮਾਲਾ ਚੜਿਆ ਵਿਆਹ ਦਾ। ਆ ਦੇਖ ਲਾ ਵਿਆਹ ਸਾਰੀ ਪੱਟੀ ਨਾ ਤੇਰੀ ਪੜਾਈ ਹੋਈ ਆ ਗਈ ਨਾ, ਮੇਰੀ ਗੱਲ ਸੁਣ, ਐਂ ਤਾਂ ਕੱਲ ਜੇ ਤੇਰੀ ਵੀ ਪੁੱਛੀ ਗਿੱਛੀ ਨੀ, ਫਿਰ ਕੱਲ ਨੂੰ ਤੂੰ ਵੀ ਨਵੀਂ ਤੀਵੀਂ ਲਿਆਏਗਾ। ਮੇਰੀ ਗੱਲ ਸੁਣ ਕੁੜੀਏ, ਮੇਰੀ ਪਿੱਠੀ ਕੋਈ ਨੀ ਪੜਾਈ ਦੀ, ਮੈਂ ਸਭ ਸੁਣੀਆਂ। ਉਹ ਸਾਡੇ ਬੈਠਾ ਤੂੰ ਤਾਂ ਤੂੰ ਇਹਦੀ ਬੇਇੱਜ਼ਤੀ ਕਰਦੀ ਰਹਿੰਦੀ ਹੈਗੀਆਂ, ਸਾਰੀ ਦਿਹਾੜੀ ਇਹ ਕੰਮ ਕਰਦਾ ਹੈਗਾ ਵਿਚਾਰਾ, ਸਾਰੀ ਦਿਹਾੜੀ ਖਪਦਾ ਹੈਗਾ ਹੈਂ, ਤੇ ਪੁੱਛਦਾ ਸੀ ਇਹਦੀ ਭੋਰਾ ਨੀ ਕਰਦੀ, ਆਹ ਭੋਰਾ ਨੀ ਕੰਮ ਕਰਦਾ ਹੈਗਾ। ਤੂੰ ਆਏ ਨੂੰ ਕਦੇ ਚਾਹ ਨਹੀਂ ਫੜਾਉਂਦੀ, ਪਾਣੀ ਨਹੀਂ ਫੜਾਉਂਦੀ, ਉਹ ਪਿਆ ਸਿਲੰਡਰ ਤੇ ਬੁਲਾ ਲਓ, ਦੱਸ ਇਹ ਆਪ ਬਣਾਊਗਾ। ਆ ਚੱਲੀਏ ਚਤਰ ਸਿਆ, ਤੂੰ ਮੇਰੇ ਨਾਲ ਚੱਲ। ਚੱਲ ਬਈ ਆਪਾਂ ਨੂੰ ਕੀ ਕਰਦੇ ਹਿੱਲਾ, ਨਿਕਲ ਜਾ ਇੱਥੋਂ ਛੇਤੀ। ਹੋ ਨਾਲੇ ਗੱਲ ਸੁਣ ਲੈ ਬਾਪੂ, ਉਰੇ ਕੋਈ ਤੀਵੀਂ ਨਾ ਵੜ ਜੇ ਆ ਕੇ, ਨਹੀਂ ਦੇਖਣਾ ਮੈਥੋਂ ਬੁਰਾ ਨਹੀਂ ਕੋਈ ਹੋਣਾ, ਸਾਰੇ ਪਿੰਡ 'ਚ ਜਲੂਸ ਕੱਢ ਦੂੰ ਤੁਹਾਡਾ ਮੈਂ। ਗੱਲ ਸੁਣ ਲਓ ਜੀ, ਜੇ ਉਰੇ ਕੋਈ ਦੂਜੀ ਤੀਵੀਂ ਆ ਕੇ ਵੜ ਗਈ ਨਾ, ਮੈਥੋਂ ਬੁਰਾ ਕੋਈ ਨਹੀਂ ਹੋਣਾ। ਹਾਏ ਵੈਸੇ ਬੁੜੇ ਦਾ ਕੀ ਪਤਾ, ਜੇ ਉਹ ਸੱਚੀ ਲਿਆਇਆ ਕੱਲ ਨੂੰ ਬੁੜੇ ਦੇ ਜਵਾਕ ਹੋ ਜਾਣਾ, ਫਿਰ ਘਰ 'ਚ ਵੰਡੀਆਂ ਹੋਣਗੀਆਂ। ਉਹ ਕਾਲਾ ਨਾ ਸੋਚ, ਉਹ ਨਹੀਂ ਲੈ ਕੇ ਆਉਂਦਾ ਯਾਰ, ਮੈਨੂੰ ਪਤਾ ਹੈਗਾ। ਖਰਚਾ ਵੇ ਤੂੰ ਦੂਰ ਦੀ ਸੋਚਿਆ ਕਰ, ਤੂੰ ਅੱਡ ਵਿੱਚ ਆਪਦੀ ਟਾਂਕਾ ਫਿੱਟ ਕਰੀ ਜਾਊਗਾ। ਹਾਏ ਇਹ ਤਾਂ ਬਹੁਤ ਹੋ ਜੂਗਾ, ਚੱਲ ਕੋਈ ਨਹੀਂ ਆਉਣ ਦੇ। ਬੇ ਗੱਲ ਸੁਣ ਲੈ ਤੂੰ ਵੀ ਮੇਰੀ, ਅੱਜ ਕੰਨ ਖੋਲ ਕੇ ਇੱਕ, ਜੇ ਤੂੰ ਆਪਦੇ ਬੁੜੇ ਦੀ ਸਾਈਡ ਤੇ ਹੋ ਗਿਆ ਨਾ, ਤਾਂ ਮੈਥੋਂ ਬੁਰਾ ਕੋਈ ਨਹੀਂ, ਨਾਲੇ ਕੱਲ੍ਹ ਕਰਾਉਣ ਕਿਤੇ ਵੰਡੀਆਂ ਪਾਉਂਦੇ ਫਿਰੋ, ਸਾਰੇ ਟੱਬਰ ਨੂੰ ਮੈਂ ਥਾਣੇ 'ਚ ਕਾ ਦੂੰਗੀ, ਬੇੜੀ ਬੈਠੀ ਵਾਲਿਆਂ ਨੂੰ। ਹੁਣ ਮੈਂ ਬੁੱਥੇ ਕਣੀ ਕੀ ਚੱਕ ਜਾਣਾ, ਜਾਂ ਤੁਰ ਜਾ ਤੂੰ ਵੀ ਆਪਦੇ ਬਾਪ ਕਣੀ, ਅਤਾ ਪਤਾ ਸੁਤਾ ਰੱਖ ਉਹਦਾ ਕੀ ਕਰਦਾ ਕੀ ਨਹੀਂ, ਕਿਤੇ ਲੈ ਆਵੇ ਤੀਵੀਂ। ਬੇ ਬਣ ਜਾ ਹੁਣ, ਸਿਰ ਦੁਖਣ ਲੱਗ
ਸਰਾਦਾ ਵਧੀਆ ਹੋਇਆ।